वाहिगुरु वाहिगुरु जी जी का का खालसा, खालसा, वाहिगुरु वाहिगुरु जी जी की की फतेह फतेह जी। जी। अज असी आए हैं जी उस स्थान ते, जिस स्थान ते 10वें पातशाह श्री गुरु गोबिंद सिंह जी महाराज जी का सारा परिवार खेरू खेरू हो गया सी जी। इस स्थान तो असी एक नवी सीरीज शुरू करन लगे हाँ। पिछली सीरीज दे विच असी सारा जिमें चमकौर साहिब तो मुकतसर साहिब तक के स्थानों की वीडियो बनाई है जी, तो साढ़े चैनल पर जाके जरूर वेखियो। इस सीरीज़ नूं आपां इस स्थान तो शुरू करके फतेहगढ़ साहिब तक लैके जावांगे जी। जिस जिमें जिमें माता गुजर कौर जी अते छोटे साहबजादे इस स्थान तो जी सरहंद फतेहगढ़ साहब पहुँचे सी, आपां भी उस तरह चलांगे जी। साड़ी पिछली सीरीज ते इस सीरीज़ नूं भी पूरा जरूर देखियो जी। आओ चलिए जी इस स्थान के दर्शनों नूं जी अते इतिहास बारे जाणीए जी। वाहिगुरू जी का खालसा, वाहिगुरू वाहिगुरू जी जी की की फतेह फतेह। जी। गुरुद्वारा साहिब दे विच एंटर होण तों बाद सज्जे पासे सरोवर साहिब बनिया होया जी, जिथे आपां अपने तन दा इशनान कर सकते हाँ, अते खब्बे पासे पार्किंग बनी हुई है जी, जिथे आपां अपना वाहन पार्क कर सकते हाँ जी। ये है जी पवित्र सरोवर साहिब। 10वें पातशाह श्री गुरु गोबिंद सिंह जी महाराज आनंदपुर साहिब का किला छड्डन तों बाद इस स्थान उत्ते पहुँचे सन जी। मुगलों ने उन्हों का पिछा नहीं छड़िया, उस समय सरसा ने भी अपना रुद्र रूप धारण किया होया सी जी। पातशाह ने इस स्थान पर चौंकड़ा लगाया, उन्होंने इस स्थान पर आसा दीवार का कीर्तन किया जी। इस स्थान तो ही पातशाह का सारा सारा परिवार विछड़ गया, सारा परिवार खेरू खेरू हो गया जी। ये है जी इतिहास गुरुद्वारा साहिब दा जी। ये है जी गुरुद्वारा साहिब दे विच कड़ाह प्रसाद आप लै सकते हैं उरों जी, तो ये पौड़ियाँ ने जी चढ़ के चलते हैं आप उत्ते स्थान ते जी दर्शन करते हैं। ये उपर जाण नूं सीढ़ियां ने पौड़ियां बनिया हुई ने बाबा जी, चढ़ चलते हैं आप उत्ते नूं चलते हैं स्थान के दर्शन करते हैं जी। 10वें पातशाह ने जदों आनंदपुर साहिब छड्डिया आ तां इन्हां ने कसमां खाधियां सी वी तुसीं आनंदपुर साहिब छड्ड दो, असीं तुहाडे ते हमला नहीं करदे। पर इन्हां ने की कीता, बेईमानी कीती, फौजां पिछे लाई रखियां पातशाह दे उत्ते। इस जगह दे उत्ते आ के फिर इन्हां ने हमला कीता 10वें पातशाह ते। 10वें पातशाह इस जगह दे उत्ते बैठे जी, पातशाह ने आसा जी दी वार दा कीर्तन कीता जी। तुसीं एक गल देखो, जदों पातशाह आसा जी दी वार दा कीर्तन करदे होणे आ, ਜਿਹੜੇ ਬਾਬਾ ਅਜੀਤ ਸਿੰਘ ਜੀ ਸੀਗੇ ਜੀ, ਉਹ ਤਾਂ ਜੰਗ ਲੜ ਰਹੇ ਸੀਗੇ ਜੀ, ਅਤੇ ਛੋਟੇ ਸਾਹਿਬਜ਼ਾਦੇ ਉਸ ਵੇਲੇ ਆਸਾ ਦੀ ਵਾਰ ਦੇ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੇ ਹੋਣੇ ਆ ਜੀ, ਕਿਉਂਕਿ ਰਾਤ ਵੀ ਉਹਨਾਂ ਨੇ ਜਾਗਦਿਆਂ ਨੇ ਇਹੀ ਕੱਢ ਲਈ ਸੀ ਜੀ। ਅਤੇ 10ਵੇਂ ਪਾਤਸ਼ਾਹ ਉਹਨਾਂ ਨੂੰ ਦੇਖਦੇ ਹੋਣੇ ਆ ਆਪਣੇ ਫਰਜੰਦਾਂ ਨੂੰ ਵੀ ਅਸੀਂ ਵਿਛੜ ਜਾਣਾ ਆ, ਪਰ ਪਾਤਸ਼ਾਹ ਨੇ ਜੀ ਇਹ ਕਿਤੇ ਨਹੀਂ ਲਿਖਿਆ ਵੀ ਉਹਨਾਂ ਨੂੰ ਜੱਫੀ ਪਾ ਕੇ ਕਿਹਾ ਹੋਵੇ ਹੈ ਨਾ ਵੀ ਆਪਾਂ ਵਿਛੜ ਜਾਣਾ ਆ। ਬਸ ਦੇਖਿਆ ਹੋਣਾ ਪਾਤਸ਼ਾਹ ਨੇ ਉਹਨਾਂ ਦੇ ਵੱਲ ਨੂੰ ਜੀ। ਉਦੋਂ ਦੇਖੋ ਇਹ ਸਾਰੀ ਸਰਸਾ ਹੁੰਦੀ ਸੀਗੀ ਜੀ, ਹੁਣ ਤਾਂ ਮਕਾਨ ਬਣ ਗਏ ਨੇ, ਰਿਹਾਇਸ਼ ਬਣ ਗਈਆਂ ਨੇ, ਬਹੁਤ ਚੌੜੀ ਹੁੰਦੀ ਸੀ ਸਰਸਾ। ਉਸ ਦਿਨ ਸਰਸਾ ਭਰੀ ਭਰ ਕੇ ਚੱਲੀ ਜੀ, ਮੁੜ ਕੇ ਸਰਸਾ ਭਰੀ ਨਹੀਂ ਨਾ ਉੱਦਾਂ ਦਾ ਰੂਪ ਧਾਰਨ ਕੀਤਾ ਸਰਸਾ ਨੇ ਜੀ। ਪਰ ਉਸ ਦਿਨ ਸਰਸਾ ਨੇ ਬਹੁਤ ਭਿਆਨਕ ਰੂਪ ਧਾਰਨ ਕੀਤਾ ਹੋਇਆ ਸੀ ਜੀ, ਜਿਵੇਂ ਸਰਸਾ ਨਦੀ ਨੇ ਸੋਚਿਆ ਹੀ ਹੋਵੇ ਵੀ 10ਵੇਂ ਪਾਤਸ਼ਾਹ ਦਾ ਪਰਿਵਾਰ ਨੂੰ ਅੱਗੇ ਜਾਣ ਹੀ ਨਹੀਂ ਦੇਣਾ। ਪਰ 10ਵੇਂ ਪਾਤਸ਼ਾਹ ਦੇ ਤਿੰਨ ਜਥਿਆਂ ਦੇ ਰੂਪ ਦੇ ਵਿੱਚ ਜੀ ਸਰਸਾ ਪਾਰ ਕੀਤੀ ਸੀ ਪਾਤਸ਼ਾਹ ਨੇ ਜੀ। 10ਵੇਂ ਪਾਤਸ਼ਾਹ ਨੇ ਜੀ ਜਕਾਰਾ ਲਾ ਕੇ ਜੀ ਪਹਿਲਾਂ ਆਪਣਾ ਘੋੜਾ ਸਰਸਾ ਦੇ ਵਿੱਚ ਵਾੜਿਆ ਜੀ। 10ਵੇਂ ਪਾਤਸ਼ਾਹ ਦੇ ਨਾਲ ਉਹ 40 ਸਿੰਘ ਸੀ ਜੀ ਜਿਹੜੇ ਚਮਕੌਰ ਦੀ ਗੜੀ ਦੇ ਵਿੱਚ ਸ਼ਹੀਦ ਹੋਏ ਸੀ, ਨਾਲ ਬਾਬਾ ਬਚਿੱਤਰ ਸਿੰਘ ਜੀ ਉਹਨਾਂ ਦਾ ਜਥਾ ਸੀ ਜੀ। ਦੂਜੇ ਜਥੇ ਦੇ ਵਿੱਚ ਮਾਤਾਵਾਂ ਸੀਗੀਆਂ ਜੀ ਜਿਹੜੀਆਂ ਭਾਈ ਮਨੀ ਸਿੰਘ ਜੀ ਦੇ ਨਾਲ ਜੀ ਰੋਪੜ, ਫਿਰ ਰੋਪੜ ਤੋਂ ਬਾਅਦ ਜੀ
ਦਿੱਲੀ ਵੱਲ ਨੂੰ ਰਵਾਨਾ ਹੋ ਗਏ ਸਨ। ਤੀਜਾ ਜਥਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਸਨ ਜੀ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਪਾਰ ਨਹੀਂ ਸੀ ਕੀਤੀ, ਉਹ ਨਾਲ ਨਾਲ ਸਰਸਾ ਦੇ, ਕਿਉਂਕਿ ਸਾਹਿਬਜ਼ਾਦੇ ਬਹੁਤ ਛੋਟੇ ਸਨ ਜੀ, ਨਾਲ ਨਾਲ ਤੁਰਦੇ ਰਹੇ ਕੰਢੇ ਕੰਢੇ ਜੀ। ਉਹ ਫਿਰ ਜਿਸ ਸਥਾਨ 'ਤੇ ਪਹੁੰਚੇ ਸੀ ਜੀ ਕੁੰਬੇ ਮਾਸ਼ਕੀ ਦੀ ਛੰਨ ਦੇ ਵਿੱਚ, ਆਪਾਂ ਤੁਹਾਨੂੰ ਉਸ ਦੇ ਵੀ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਆਪਾਂ ਇਸ ਸਥਾਨ ਦੇ ਦਰਸ਼ਨ ਕਰਦੇ ਹਾਂ ਜੀ, ਅੰਦਰੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ, ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਦੇ ਹਾਂ ਜੀ। ਇਹ ਅੱਜ ਦਾ ਮੁੱਖ ਵਾਕ ਆ ਜੀ, ਹੁਕਮਨਾਮਾ ਸਾਹਿਬ ਆ। ਤੁਸੀਂ ਪੜ੍ਹ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿਹੜੀਆਂ ਤੁਸੀਂ ਨਿਸ਼ਾਨੀਆਂ ਬਾਰੇ ਪੁੱਛ ਰਹੇ ਆ, ਇਹ ਜਦੋਂ ਇਹਨਾਂ ਨੇ ਇੱਥੋਂ ਜ਼ਮੀਨ ਇਹ ਪੱਧਰੀ ਕੀਤੀ, ਖੁਦਾਈ ਕੀਤੀ ਹੈ, ਉਹ ਇਹਨਾਂ ਨੂੰ ਉਸ ਟਾਈਮ ਮਿਲੀਆਂ। ਹਾਂ, ਉਹ ਨਿਸ਼ਾਨੀਆਂ ਪਰਿਵਾਰ ਵਿਛੋੜਾ ਸਾਹਿਬ ਜਿੱਥੇ ਮਹਾਰਾਜ ਦੀ ਬੀੜ ਹੈ ਉੱਥੇ ਰੱਖੀਆਂ ਹੋਈਆਂ। ਹਾਂਜੀ, ਉਹ ਜਿਹੜੀਆਂ ਪਵਿੱਤਰ ਨਿਸ਼ਾਨੀਆਂ ਨੇ ਜੀ, ਭਾਈ ਸਾਹਿਬ ਦੱਸ ਰਹੇ ਨੇ, ਆਪਾਂ ਉਹਨਾਂ ਦੇ ਵੀ ਦਰਸ਼ਨ ਕਰਦੇ ਹਾਂ ਜੀ ਅੰਦਰੋਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਜੀ। ਆਓ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਨੂੰ ਜੀ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਇਸ ਸਥਾਨ ਉੱਤੇ ਛੋਟੇ ਸਾਹਿਬਜ਼ਾਦਿਆਂ ਦੇ ਚਰਨ ਛਪੇ ਹੋਏ ਹਨ ਜੀ। ਸੰਗਤਾਂ ਇੱਥੇ ਆ ਕੇ ਉਹਨਾਂ ਦੇ ਦਰਸ਼ਨ ਕਰਦੀਆਂ ਹਨ ਜੀ। ਤੁਸੀਂ ਵੀ ਆ ਕੇ ਜ਼ਰੂਰ ਕਰਿਓ ਜੀ। ਸਰਸਾ ਨਦੀ ਆਪਣੇ ਨਾਲ ਗੁਰੂ ਸਾਹਿਬ ਦੇ ਜਾਨ ਤੋਂ ਪਿਆਰੇ ਸਿੰਘ ਅਤੇ ਉਹਨਾਂ ਦੇ ਹੱਥੀਂ ਲਿਖੇ ਹੋਏ ਇਤਿਹਾਸਕ ਗ੍ਰੰਥ ਵੀ ਰੋੜ ਕੇ ਲੈ ਗਈ ਸੀ ਜੀ। ਸਰਸਾ ਨੇ ਉਸ ਸਮੇਂ ਬਹੁਤ ਕਹਿਰ ਢਾਇਆ ਸੀ ਜੀ, ਦਸਵੇਂ ਪਾਤਸ਼ਾਹ ਅਤੇ ਉਹਨਾਂ ਦੇ ਪਰਿਵਾਰ ਉੱਤੇ ਜੀ, ਉਹਨਾਂ ਦੇ ਸਿੰਘਾਂ ਉੱਪਰ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਜੀ ਭਾਈ ਉਦੈ ਸਿੰਘ ਜੀ ਦੀ ਯਾਦ ਵਿੱਚ ਦੀਵਾਨ ਹਾਲ ਬਣਾਇਆ ਹੋਇਆ ਜੀ। ਇਸ ਸਾਈਡ ਹੈ ਜੀ ਗੁਰੂ ਕਾ ਲੰਗਰ, ਜਿੱਥੇ ਆਪਾਂ ਆਪਣੀ ਲੋੜ ਅਨੁਸਾਰ ਪ੍ਰਸ਼ਾਦਾ ਪਾਣੀ ਛਕ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਸਭ ਨੇ ਮਿਲ ਕੇ ਇਸ ਸਥਾਨ ਦੇ ਦਰਸ਼ਨ ਕਰ ਲਏ ਨੇ ਜੀ। ਹੁਣ ਆਪਾਂ ਚੱਲਦੇ ਹਾਂ ਉਸ ਸਥਾਨ ਵੱਲ ਜੀ, ਜਿੱਥੇ ਮਾਤਾ ਗੁਜਰ ਕੌਰ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਪਹਿਲੀ ਰਾਤ ਗੁਜ਼ਾਰੀ ਸੀ ਜੀ। ਆਓ ਅਗਲੀ ਵੀਡੀਓ ਦੇ ਵਿੱਚ ਆਪਾਂ ਉਸ ਸਥਾਨ ਵੱਲ ਚੱਲਾਂਗੇ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਦੱਬਣਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।